लेटेस्ट अपडेट सब तो पहला देखने लई सब्सक्राइब करो चैनल पंजाब ते प्रेस करो बेल आइकन। मन कड़त बेबुल दिया बेबुनियाद कटिया अल्जाम लाए सिगे उदा जड़ा खमियाजा आम आदमी पार्टी नूं भुगतना पिया। केजरीवाल नूं घट्टो घट चार वार टेलीफोन ते समझाउण दी कोशिश कीती। इन्ने क हैंकड़ च आए हुए सी, इन्ने ओवर कॉन्फिडेंस विच सी, इन्ने डिक्टेटर टाइप उन्हां दा एटीट्यूड, उन्हां ने सारियां गल्लां अनसुनियां कीतियां। पंजाबी एकता पार्टी के प्रधान सुखपाल सिंह खैरा सुच्चा सिंह छोटेपुर मिल उन्होंने निवास स्थान पहुंचे। इस दौरान खैरा वालों छोटेपुर नाल तकरीबन एक घंटा बंद कमरा मीटिंग की गई। इस उपरंत खैरा ने पत्रकारों के सवालों के जवाब देते हुए कहा कि वह हर उस सियासतदान तक पहुँच कर रहे हैं जो कांग्रेस के अकाली दल को हराने में अपना योगदान पा सकते हैं। इसके तहत ही छोटापुर नाल मीटिंग की गई है। खैरा ने उम्मीद जताई कि छोटेपुर पंजाब डेमोक्रेटिक अलायंस का हिस्सा जरूर होंगे। पत्रकार के तिखे सवाल के जदों छोटापुर आप पार्टी तो बर्खास्त किया जा रहा है तो खैरा ने भी उन्होंने पेपर से साइन किया यानी कि हमायत की। इसते खैरा ने कहा कि उन्होंने कदे भी छोटेपुर की खिलाफत नहीं की सगो उन्होंने आप पार्टी तो बर्खास्त करने लैके मंदभागा करार दिता। असी पंजाब के वडेरे हितों मद्देनजर रख के हर उस व्यक्ति को पहुंच कर रहे हैं जिहड़ा कांग्रेस के करप्ट अकाली दल नूं हराउण दी विच योगदान पा सकदा। उस लड़ी दे विच सरदार सुच्चा सिंह छोटेपुर उन्हां दे कोल असीं पहुंचे हैं। काफ़ी पॉजिटिव अच्छियां गल्लां होईयां ने। एक गल ना मैं डेफिनेटली कह सकदा कि उन्हां दी जिहड़ी मेंटल वेवलेंथ हैगी है वह साडे नाल सहमति है। वह कांग्रेस के ते अकाली दल के सख्त खिलाफ ने और वह चाहते हैं कि किसी तरीके दे नाल एक अच्छा साफ सुथरा जिहड़ा बदल है वह पेश किया जाए पंजाब। तो सारिया उन्होंने नाल डिटेल विच गल्लां होईयां ने। साडे सत्कारयोग एमएलए साहब, साडी भैन अमरदीप कौर जिन्होंने मीटिंग फैसिलिटेट की, एडवोकेट ने मोहाली दे, सो सारिया ने असी बैठ के उत्थे बड़ी साडे जगदीप सिंह एमएलए मौड़ वह हले भी अंदर ने उन्होंने नाल बैठे गलबात कर रहे हैं। सो और असी इस गल ते अराइव होए कि छोटेपुर साहब ने कहा वा कि उन्होंने अपनी पार्टी की मीटिंग बुलाउणगे इन द नैक्सट टू थ्री डेज और वह पार्टी की मीटिंग सद के साडे प्रति साडे नाल कोई अच्छा फैसला लैण दी कोशिश करनगे या अच्छा फैसला लैणगे। तो असी दो तीन दिन इन्हां दा दो तीन दिन वेट करांगे। इन द मीन टाइम साडी पंजाब डेमोक्रेटिक अलायंस की मीटिंग है, असी अपने साथियों के नाल भी इन्हां दा व्यूज जिहड़े ने व्यू पॉइंट छोटेपुर जी दे वह असी उन्हां दे दरम्यान अपने गठजोड़ च भी रखांगे और फिर तुहानू होर कलैरिटी आफ्टर अ फ्यू डेज असी देण दे होवांगे। मैनूं पूरन आस है कि छोटेपुर जी जिहड़े ने वह पंजाब दे इशूज़ नूं मद्देनज़र रखदे ਸਾਡੇ ਵਾਲੇ ਅਲਾਇੰਸ ਨੂੰ ਤੇ ਸਾਡੇ ਵਾਲੇ ਸਿਸਟਮ ਨੂੰ ਜੁਆਇਨ ਜ਼ਰੂਰ ਕਰਨਗੇ। ਮੈਂ ਆਪਣੇ ਗੱਠਜੋੜ ਵਿੱਚ ਵੀ ਇਹ ਸਾਰੀ ਗੱਲ ਰੱਖ ਦੂੰਗਾ। ਇਹ ਸਾਰੀਆਂ ਗੱਲਾਂ ਉੱਥੇ ਅਸੀਂ ਆਪਸ ਵਿੱਚ ਗੱਠਜੋੜ 'ਚ ਕਰ ਲਾਂਗੇ। ਜੇ ਆਪਾਂ ਕਿਸੇ ਇੱਕ ਝੰਡੇ ਥੱਲੇ ਇਕੱਠੇ ਹੋਣਾ ਤੇ ਫਿਰ ਇਹਦੇ ਨਾਲੋਂ ਹੋਰ ਬੜੇ ਅੱਛੇ ਤਰੀਕੇ ਹੈਗੇ ਨੇ। ਸਿੰਪਲੀ ਆਪਾਂ ਕੰਸੈਂਸਸ ਦੇ ਨਾਲ ਇੱਕ ਨਿਸ਼ਾਨ, ਇੱਕ ਵਿਧਾਨ, ਇੱਕ ਪ੍ਰਧਾਨ ਵੱਲ ਨੂੰ ਵੱਧ ਲਾਂਗੇ। ਪਰ ਕਿਉਂਕਿ ਉਹਨਾਂ ਨੇ ਆਪਣੀ ਇੱਕ ਰਾਏ ਰੱਖੀ ਆ, ਅਸੀਂ ਆਪਣੇ ਗੱਠਜੋੜ ਦੇ ਵਿੱਚ ਇਹ ਸਾਰੀਆਂ ਗੱਲਾਂ ਉੱਥੇ ਰੱਖ ਲਾਂਗੇ। ਪਰ ਮੈਨੂੰ ਲੱਗਦਾ ਵਾ ਕਿ ਪਾਰਲੀਮੈਂਟ ਤੋਂ ਪਹਿਲਾਂ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਇੱਕ ਝੰਡੇ ਥੱਲੇ ਆ ਸਕੀਏ, ਕਿਉਂਕਿ ਇਹਦੇ 'ਚ ਆਫਟਰ ਆਲ ਚਾਰ ਪੰਜ ਪਾਰਟੀਆਂ ਇਨਵੋਲਵ ਨੇ। ਪਰ ਜੇ ਅਸੀਂ ਗੱਠਜੋੜ ਵਿੱਚ ਇੱਕ ਝੰਡੇ ਥੱਲੇ ਦੇ ਲੜਦੇ ਹਾਂ, ਪੰਜਾਬ ਡੈਮੋਕ੍ਰੇਟਿਕ ਅਲਾਇੰਸ ਦੇ ਥੱਲੇ ਲੜਦੇ ਹਾਂ, ਤਾਂ ਮੈਨੂੰ ਪੂਰਨ ਆਸ ਹੈ ਕਿ ਪੰਜਾਬ ਦੇ ਲੋਕ ਸਾਡੀ ਸੁਹਿਰਦਤਾ ਨੂੰ, ਸਾਡੀ ਸੰਜੀਦਗੀ ਨੂੰ ਸਮਝਣਗੇ ਔਰ ਸਾਡੇ ਨਾਲ ਇੱਕ ਨੈਸ਼ਨਲ ਲੈਵਲ ਦੀ ਪਾਰਟੀ ਬਹੁਜਨ ਸਮਾਜ ਪਾਰਟੀ ਵੀ ਹੈ, ਤਾਂ ਅਸੀਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ। ਸੋ ਮੈਂ ਤੁਹਾਨੂੰ ਇਹੀ ਕਹਿ ਕੇ ਜਾ ਸਕਦਾ ਕਿ ਗੱਲਾਂ ਬਹੁਤ ਅੱਛੇ ਮਾਹੌਲ ਵਿੱਚ ਹੋਈਆਂ, ਸਾਜ਼ਗਾਰ ਮਾਹੌਲ 'ਚ ਹੋਈਆਂ ਔਰ ਇਸ ਗੱਲ ਦਾ ਵੀ ਮੈਂ ਕਹਿਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਨੇ ਜਦੋਂ ਇਹਨਾਂ 'ਤੇ ਮਨ ਘੜਤ ਬੇਬੁਨਿਆਦ ਘਟੀਆ ਇਲਜ਼ਾਮ ਲਾਏ ਸੀਗੇ ਉਹਦਾ ਜਿਹੜਾ ਖਮਿਆਜ਼ਾ ਆਮ ਆਦਮੀ ਪਾਰਟੀ ਨੂੰ ਭੁਗਤਣਾ ਪਿਆ। ਛੋਟੇਪੁਰ ਉਹਨਾਂ ਨੇ ਉਸ ਵਕਤ ਬਤੌਰ ਪ੍ਰਧਾਨ ਜਾਂ ਕਨਵੀਨਰ ਉਹਨਾਂ ਨੇ ਬਹੁਤ ਮਿਹਨਤ ਕੀਤੀ ਸੀਗੀ। ਅੱਜ ਵੀ ਉਹਨਾਂ ਦਾ ਪੰਜਾਬ ਦੇ ਜਿੱਥੇ ਵੀ ਕਿਤੇ ਅਰੈਸਟ ਵਾਈਲ ਜਿਹੜਾ ਕੇਡਰ ਕੋਈ ਬਚਿਆ ਵੀ ਹੈਗਾ ਆਮ ਆਦਮੀ ਪਾਰਟੀ ਦਾ, ਉਹ ਸਾਰੇ ਕੇਡਰ ਦੇ ਵਿੱਚ ਉਹਨਾਂ ਦਾ ਮਾਣ ਸਤਿਕਾਰ ਆ। ਸੋ ਆਉਣ ਵਾਲੇ ਦਿਨਾਂ 'ਚ ਆਈ ਐਮ ਕੁਆਇਟ ਹੋਪਫੁਲ ਕਿ ਅੱਛੇ ਨਤੀਜੇ ਨਿਕਲਦੇ ਆਸਾਰ ਹੈ। ਗੱਲ ਆ, ਗਲਤ ਗੱਲ ਆ, ਕੋਈ ਖਿਲਾਫਤ ਨਹੀਂ ਸੀਗੀ। ਮੈਂ ਵਾਹਦ ਇੱਕ ਆਦਮੀ ਸੀਗਾ ਜਿਸ ਨੇ ਜਲੰਧਰ ਪ੍ਰੈਸ ਕਾਨਫਰੰਸ ਕਰਕੇ ਇਸ ਸਾਰੇ ਕੰਮ ਨੂੰ ਕੰਡੈਮ ਕੀਤਾ ਸੀਗਾ, ਅਨਫੋਰਚੁਨੇਟ ਕਿਹਾ ਸੀਗਾ ਔਰ ਉਸ ਤੋਂ ਬਾਅਦ ਜਿੱਦਣ ਇਹਨਾਂ ਨੂੰ ਕੱਢਿਆ ਜਾ ਰਿਹਾ ਸੀਗਾ, ਅਸੀਂ ਦੇਖੋ ਇੱਕ ਪਾਰਟੀ ਦੇ ਵਿੱਚ ਕੰਮ ਕਰਦੇ ਸੀਗੇ, ਕੰਵਰ ਸੰਧੂ ਹੋਣਾ ਦੇ ਘਰ ਫੂਲਕਾ ਸਾਹਿਬ ਤੇ ਛੋਟੇਪੁਰ ਸਾਹਿਬ ਤਿੰਨੇ ਜਾਣੇ ਇਕੱਠੇ ਬੈਠ ਕੇ ਜਿੱਦਣ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਨੀ ਸੀ।
ਸੋ ਬਿਕੋਜ਼ ਵੀ ਵਰ ਰਨਿੰਗ ਅਪ ਟੂ ਦੀ ਇਲੈਕਸ਼ਨ ਉਸ ਵੇਲੇ ਇਲੈਕਸ਼ਨ ਦੇ ਵਿੱਚ ਕੋਈ ਪਾੜਾ ਪਾਉਂਦੇ ਲੋਕਾਂ ਨੇ ਕਹਿਣਾ ਖਰੇ ਇਹੀ ਹਰ ਵਾਰੀ ਲੜਦੇ ਨੇ ਤੇ ਬਣਦੀ ਬਣਾਉਂਦੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਖਿਲਾਫ ਕਰਦੇ ਕਦੀ ਵੀ ਖਿਲਾਫਤ ਨਹੀਂ ਸੀ ਅਸੀਂ ਇਹਨਾਂ ਦੇ ਹਰ ਜਿਹੜਾ ਇਹਨਾਂ ਇਨਜਸਟਿਸ ਹੋਇਆ ਉਸ ਨੂੰ ਹਮੇਸ਼ਾ ਡਿਫੈਂਡ ਕਰਦੇ ਨੇ ਬਾਅਦ 'ਚ ਵੀ ਕਰਦੇ ਨੇ ਇਲੈਕਸ਼ਨ ਹਾਰਨ ਤੋਂ ਬਾਅਦ ਵੱਡੇ ਮੁੱਦਿਆਂ ਦੇ ਵਿੱਚ ਜਦੋਂ ਗਣਾਉਂਦੇ ਸੀਗੇ ਉਹਦੇ ਵਿੱਚ ਛੋਟੇਪੁਰ ਨੂੰ ਇਸ ਤਰੀਕੇ ਦੇ ਨਾਲ ਇਲਜ਼ਾਮ ਲਾ ਕੇ ਘਟੀਆ ਇਲਜ਼ਾਮ ਲਾ ਕੇ ਕੱਢਣਾ ਜਿਹੜਾ ਸੀਗਾ ਉਹ ਵੀ ਵਿੱਚ ਸ਼ਾਮਿਲ ਸੀ। ਨਹੀਂ ਇਸ ਤਰ੍ਹਾਂ ਨਹੀਂ ਗਾ, ਇਸ ਤਰ੍ਹਾਂ ਵਾ ਕਿ ਹਲੇ ਅਸੀਂ ਸਾਰੀਆਂ ਗੱਲਾਂ ਬਾਤਾਂ ਤੈਅ ਕਰ ਰਹੇ ਹਾਂ। ਫਰਜ਼ ਕਰੋ ਅਸੀਂ ਸੀਟ ਐਡਜਸਟਮੈਂਟ ਸਾਰੀ ਤੈਅ ਹੋ ਜਾਂਦੀ ਆ, ਫਿਰ ਅਸੀਂ ਬਹੁਜਨ ਸਮਾਜ ਪਾਰਟੀ ਦੇ ਸੁਪਰੀਮੋ ਮਾਇਆਵਤੀ ਜੀ ਨੂੰ ਦਿੱਲੀ ਮਿਲਾਂਗੇ। ਜੋ ਸਾਡੇ ਪੰਜਾਬ ਦੇ ਮੇਨ ਇਸ਼ੂਜ਼ ਨੇ, ਕਿਸਾਨਾਂ ਦਾ ਮੰਦਹਾਲੀ ਆ, ਜੋ ਸਾਡੇ ਵਾਧਤ ਘਰਾਂ ਦੀ ਗੱਲਾਂ ਚੱਲਦੀਆਂ ਨੇ, ਇੰਡਸਟਰੀ ਦਾ ਕਾਰਨ ਹੋ ਰਿਹਾ, ਇਨ ਵਿਊ ਕਿ ਅਗਰ ਉਹ ਪ੍ਰਾਈਮ ਮਿਨਿਸਟਰ ਬਣਦੇ ਨੇ ਉਹਨਾਂ ਦਾ ਪੰਜਾਬ ਪ੍ਰਤੀ ਕੀ ਸਟੈਂਡ ਹੋਵੇਗਾ, ਸਾਰੀਆਂ ਗੱਲਾਂ ਅੱਛੀ ਤਰ੍ਹਾਂ ਸਮਝਦਾਰੀ ਨਾਲ ਕਰਕੇ ਤੇ ਫਿਰ ਅਗਰ ਸਾਰਾ ਕੰਸੈਂਸਸ ਹੋਗਾ ਤਾਂ ਡੈਫੀਨੇਟਲੀ ਫਿਰ ਅਸੀਂ ਉਹਨਾਂ ਨੂੰ ਐਜ਼ ਪ੍ਰਾਈਮ ਮਿਨਿਸਟਰ ਆਫ ਇੰਡੀਆ ਪ੍ਰੋਜੈਕਟ ਕਰਾਂਗੇ। ਖਹਿਰਾ ਨੇ ਅੱਗੇ ਕਿਹਾ ਕਿ BSP ਦੀ ਪ੍ਰਧਾਨ ਮਾਇਆਵਤੀ ਨੂੰ ਪ੍ਰਧਾਨ ਮੰਤਰੀ ਦੇ ਉਮੀਦਵਾਰੀ ਲਈ ਹਮਾਇਤ ਕਰਨਗੇ। ਇਸ ਦੌਰਾਨ ਜਦੋਂ ਖਹਿਰਾ ਤੋਂ ਇੱਕ ਪਾਸੇ ਜਿੱਥੇ ਦਲਿਤਾਂ ਦੀ ਹਮਾਇਤ ਤੇ ਹਰਪਾਲ ਚੀਮਾ ਦੇ ਵਿਰੋਧ ਦੀ ਗੱਲ ਹੋਈ ਤਾਂ ਸੁਣੋ ਖਹਿਰਾ ਨੇ ਕੀ ਕਿਹਾ। ਇਹਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਗੱਲ ਕਰ ਰਹੇ ਹੋ, ਲੇਕਿਨ ਚੀਮਾ ਦਾ ਤੁਸੀਂ ਮੁਖਾਲਫਤ ਕੀਤੀ ਸੀ ਇਸ ਚੀਜ਼ ਨੂੰ ਲੈ ਕੇ। ਕਿੱਥੇ ਮਾਇਆਵਤੀ ਜੀ ਦਾ ਕੱਦ, ਕਿੱਥੇ ਇਸ ਬੰਦੇ ਦਾ ਨਾਮ ਲੈਣਾ ਜੀ ਪਲੀਜ਼। ਖਹਿਰਾ ਸਾਹਿਬ ਭਗਵਾਨ ਮਾਨ ਨੇ ਬੋਲਿਆ ਕਿ ਮਾਇਆਵਤੀ ਦੇ ਨਾਲ ਸਾਰੀ ਗੱਲ ਹੋਈ ਆ। ਦੇਖੋ ਜੀ ਸਾਨੂੰ ਕੋਈ ਇਤਰਾਜ਼ ਨਹੀਂ ਗਾ, ਉਹਨਾਂ ਨੇ ਜੋ ਪ੍ਰਚਾਰ ਕਰਨਾ ਉਹਨਾਂ ਨੂੰ ਅਧਿਕਾਰ ਹੈਗਾ ਪ੍ਰਚਾਰ ਕਰਨ ਦਾ, ਉਹ ਜੋ ਕੁਛ ਵੀ ਕਹਿ ਰਹੇ ਨੇ ਉਹਨਾਂ ਦੀ ਮਰਜ਼ੀ। ਪਰ ਅਸੀਂ ਆਪਣੇ ਗੱਠਜੋੜ ਦੀ ਮੀਟਿੰਗ ਇੱਕ ਅੱਧੇ ਦਿਨ ਦੇ ਵਿੱਚ ਸਾਡੀ ਨੈਕਸਟ ਮੀਟਿੰਗ ਹੋਣ ਜਾ ਰਹੀ, ਜਿਹਦੇ 'ਚ 50% ਸੀਟਸ 'ਤੇ ਆਲਰੇਡੀ ਕੰਸੈਂਸਸ ਹੋ ਚੁੱਕਾ, ਇਸ਼ੂਜ਼ 'ਤੇ ਕੰਸੈਂਸਸ ਹੋ ਚੁੱਕਾ। ਆਉਣ ਵਾਲੇ ਦਿਨਾਂ ਵਿੱਚ ਬਾਕੀ ਜਿਹੜੀਆਂ ਸੀਟਸ ਆ ਉਹਦੇ 'ਤੇ ਅਸੀਂ ਕਾਫੀ ਉਮੀਦ ਹੈ ਕਿ ਅਸੀਂ ਆਪਸ ਵਿੱਚ ਇੱਕ ਰਾਏ ਬਣਾ ਲਾਂਗੇ। ਆਦਮੀ ਨੂੰ, ਹਰ ਵਿਅਕਤੀ ਨੂੰ ਕਿੱਥੇ ਸ਼ਾਮਿਲ ਹੋਣਾ ਕਿੱਥੇ ਨਹੀਂ ਹੋਣਾ ਸ਼ਾਮਿਲ ਉਹਨਾਂ ਦੀ ਚੋਇਸ ਆ। ਟਕਸਾਲੀ ਅਕਾਲੀ ਦਲ ਸਾਡੇ ਗੱਠਜੋੜ ਦੇ ਹਿੱਸਾ ਨੇ ਔਰ ਉਹ ਸੀਟ ਡਿਸਟ੍ਰੀਬਿਊਸ਼ਨ ਜਾਂ ਸੀਟ ਐਲੋਕੇਸ਼ਨ ਦੇ ਵਿੱਚ ਗੱਲਾਂ ਬਾਤਾਂ ਚੱਲ ਰਹੀਆਂ ਨੇ, ਜਦੋਂ ਕੋਈ ਆਪਣਾ ਪੱਖ ਰੱਖਣਗੇ ਉਹਦੇ ਤੇ ਅਸੀਂ ਗੱਲ ਕਰ ਲਾਂਗੇ। ਅੱਗੇ ਸੁੱਚਾ ਸਿੰਘ ਛੋਟੇਪੁਰ ਨੇ ਖਹਿਰਾ ਦੇ ਪ੍ਰਸਤਾਵ ਤੇ ਪਾਰਟੀ ਵਰਕਰਾਂ ਨਾਲ ਵਿਚਾਰ ਵਟਾਂਦਰਾ ਕਰਕੇ ਅੱਗੇ ਦਾ ਫੈਸਲਾ ਕਰਨ ਦੀ ਗੱਲ ਆਖੀ। ਅੱਜ ਸਰਦਾਰ ਸਿੰਘ ਖਹਿਰਾ ਜੀ ਆਏ ਸੀ, ਕਿਉਂਕਿ ਸਾਡਾ ਟਾਈਮ ਪਹਿਲਾਂ ਮਿਲਣ ਦਾ ਫਿਕਸ ਸੀਗਾ, ਇਹਨਾਂ ਕਿਹਾ ਸੀ ਵੀ ਅਸੀਂ ਮਿਲਣਾ ਚਾਹੁੰਦੇ ਹਾਂ। ਮੈਂ ਕਿਹਾ ਵੈਲਕਮ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ। ਤੋ ਆਏ ਉਹਨਾਂ ਨੇ ਸਾਰੀ ਕਿੰਨਾ ਹਾਲਾਤਾਂ ਦੇ ਵਿੱਚ ਉਹਨਾਂ ਨੇ ਪਾਰਟੀ ਬਣਾਈ ਸਾਰਾ ਜ਼ਿਕਰ ਕੀਤਾ ਔਰ ਜੋ ਪੰਜਾਬ ਦੇ ਵਿੱਚ ਨਵੀਂ ਇਲੈਕਸ਼ਨ ਆ ਰਹੀ ਹੈ ਉਹਦੇ ਬਾਰੇ ਗੱਲਾਂ ਬਾਤਾਂ ਕੀਤੀਆਂ ਔਰ ਮੈਂ ਉਹਨਾਂ ਨੂੰ ਸਾਰੀਆਂ ਗੱਲਾਂ ਕੀਤੀਆਂ ਵੀ ਠੀਕ ਹੈ ਆਇਓ ਤੁਸੀਂ ਵੈਲਕਮ, ਪਰ ਕੋਈ ਵੀ ਗੱਲ ਜਿਹੜੀ ਮੈਂ ਤੁਹਾਡੇ ਨਾਲ ਫਾਈਨਲ ਕਰਾਂਗਾ ਉਹ ਮੈਂ ਆਪਣੀ ਪਾਰਟੀ ਨਾਲ ਸਲਾਹ ਕਰਕੇ ਕਰਾਂਗਾ। ਉਹ ਮੈਂ ਆਪਣੀ ਪਾਰਟੀ ਦੀ ਮੀਟਿੰਗ ਜਲਦੀ ਸੱਦਾਂਗਾ, ਉਹਨਾਂ ਦੇ ਸਾਰਿਆਂ ਦੇ ਸਾਹਮਣੇ ਵਿਚਾਰ ਰੱਖਾਂਗੇ ਵੀ ਇਸ ਤਰ੍ਹਾਂ ਆਏ ਸੀਗੇ ਖਹਿਰਾ ਸਾਹਿਬ, ਆਹ ਸਾਰੀਆਂ ਗੱਲਾਂ ਉਹਨਾਂ ਨਾਲ ਹੋਈਆਂ ਨੇ, ਇਹ ਤੁਹਾਨੂੰ ਮਨਜ਼ੂਰ ਨੇ ਨਹੀਂ ਮਨਜ਼ੂਰ ਕਰਨੀਆਂ ਨਹੀਂ ਕਰਨੀਆਂ, ਕਿਸ ਤਰ੍ਹਾਂ ਮੀਟਿੰਗ ਦਾ ਤੇ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ ਜੇ ਮੈਂ ਸਾਰੀਆਂ ਗੱਲਾਂ। ਚਲੋ ਦੇਖੋ ਸਾਰੇ ਆਪਾਂ ਇਕੱਠੇ ਸੀਗੇ, ਆਪਣੀ ਕੋਈ ਆਪੋ ਚ ਕੋਈ ਲੜਾਈ ਤੇ ਹੈ ਨਹੀਂ ਸੀ, ਆਪਾਂ ਤੇ ਸਾਰੇ ਇਕੱਠੇ ਸੀ। ਉਹ ਵੀ ਉਹਨਾਂ ਦਾ ਸ਼ਿਕਾਰ ਹੋਇਆ, ਉਹਨਾਂ ਦੇ ਜਬਰ ਜ਼ੁਲਮ ਦਾ ਤਾਂ ਅਸੀਂ ਵੀ ਸ਼ਿਕਾਰ ਹੋਏ। ਹੋਰ ਵੀ ਕਿਸੇ ਪਾਰਟੀ ਨਾਲ ਇਸ ਤਰ੍ਹਾਂ ਦੀ ਮੀਟਿੰਗ ਹੋਈ ਤੁਹਾਡੀ? ਮੇਰੀ ਕਿਸੇ ਨਾਲ ਹੁਣ ਤਾਂ ਕੋਈ ਮੀਟਿੰਗ ਨਹੀਂ ਹੋਈ। ਮਤਲਬ ਖਹਿਰਾ ਸਾਹਿਬ ਵੱਲੋਂ ਪਹਿਲੀ ਵਾਰ ਤੁਹਾਡਾ ਅਪਰੋਚ ਕੀਤਾ? ਹਾਂ, ਫਸਟ ਟਾਈਮ ਖਹਿਰਾ ਸਾਹਿਬ ਫਸਟ ਟਾਈਮ ਮੇਰੇ ਕੋਲ ਆਏ ਆ। ਤੁਹਾਡੇ ਹੱਕ 'ਚ ਹਾਂ ਦਾ ਨਾਰਾ ਵੀ ਲਾ ਕੇ ਗਏ ਆ ਵੀ ਜਦੋਂ ਆਮ ਆਦਮੀ ਪਾਰਟੀ 'ਚ ਸੀਗੇ ਵੀ ਤੁਹਾਨੂੰ ਇਹਨਾਂ ਨੇ ਝੂਠੇ ਦੋਸ਼ ਲਾ ਕੇ ਕੱਢਿਆ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਥੈਂਕਸ ਕਰਨਾ ਜੀ ਜਿਹੜੇ ਬੰਦੇ ਨੇ ਆਹ ਦਾ ਨਾਰਾ ਮਾਰਿਆ, ਕੀ ਆ ਦੇਰ ਆਏ ਦਰੁਸਤ ਆਏ ਜੇ ਹੁਣ ਉਹਨਾਂ ਨੇ ਦਰਵਾਜ਼ੇ ਤੁਹਾਡੇ ਬੰਦ ਨੇ ਉਹ ਕਿਹਦੇ ਵਾਸਤੇ? ਆਮ ਆਦਮੀ ਪਾਰਟੀ ਦੇ। ਦੇਖੋ ਮੇਰੇ ਦਰਵਾਜ਼ੇ ਖੁੱਲੇ ਵੀ ਕਿਸੇ ਵਾਸਤੇ ਨਹੀਂ ਗੇ ਤੇ ਬੰਦ ਵੀ ਕਿਸੇ ਵਾਸਤੇ ਨਹੀਂ ਗੇ, ਤੁਹਾਡੇ ਲਈ ਸਾਰੇ। ਹਾਂਜੀ, ਤੁਹਾਡੇ ਲਈ ਆਮ ਆਦਮੀ ਪਾਰਟੀ ਤੁਸੀਂ ਬੰਦ ਕਰਦੇ? ਇਹ ਤੋਂ ਉਹ ਦੱਸ ਸਕਦੇ ਜੀ, ਮੈਂ ਥੋੜਾ ਦੱਸ ਸਕਦਾ ਤੁਸੀਂ ਬੰਦ ਕਰਦੇ? ਕਿੰਨੇ ਵਾਸਤੇ ਜੀ? ਆਮ ਆਦਮੀ ਪਾਰਟੀ। ਦੇਖੋ ਕਹਿਣ ਦਾ ਮਤਲਬ ਤੁਹਾਨੂੰ ਦਿੱਲੀ ਤੋਂ ਅਗਰ ਕੇਜਰੀਵਾਲ ਸਾਹਿਬ ਵੱਲੋਂ ਅਗਰ ਕੋਈ ਆਫਰ ਆਉਂਦੀ ਹੈ ਤੁਸੀਂ ਉਹਨੂੰ ਮੰਨਦੇ ਹੋ? ਮੰਨੋਗੇ? ਮੇਰੇ ਨਾਲ ਨਾ ਕੋਈ ਆਫਰ ਆਈ ਹੈ, ਨਾ ਮੈਂ ਮੰਨਣ ਵਾਲੀ ਕੋਈ ਗੱਲ ਹੀ ਹੈ, ਨਾ ਮੈਂ ਮੰਨਾਂਗਾ ਯਾਰ। ਹੁਣ ਦੇਖਣਾ ਹੋਵੇਗਾ ਕਿ ਛੋਟਾਪੁਰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵਿੱਚ ਜਾਣਗੇ ਜਾਂ ਫਿਰ ਨਹੀਂ। ਚੰਡੀਗੜ੍ਹ ਤੋਂ ਬਿਊਰੋ ਰਿਪੋਰਟ, ਚੈਨਲ ਪੰਜਾਬ। ਸਾਡੀ ਲੇਟੈਸਟ ਖਬਰ ਨੂੰ ਸਭ ਤੋਂ ਪਹਿਲਾਂ ਵੇਖਣ ਲਈ ਸਾਡੇ ਚੈਨਲ ਚੈਨਲ ਪੰਜਾਬ ਨੂੰ ਕਰੋ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਦਬਾਓ ਬੈਲ ਦਾ ਬਟਨ।